है पातशाह भवन पटियाला का, जिसे मैं दृश्य दिखा रहा कि इस लोग किस तरह आ रहे हैं, किस तरह काम हो रहे हैं, उसकी आप रियलिटी चैक जी है करते हैं। यह जो काम हो रहा है मरीजों का देखभाल की प्रॉब्लम है जी, किस तरह दवाई देनी, कि टेस्ट होने हैं, एक मरीज को प्रोस्टेटली कितना टाइम लगता है, सारे उदी कंप्लेंट्स वगैरह पूछने लई ते उनु फिर उदे हिसाब नाल उदी सारी अपडेट करन वास्ते 5 मिनट का इंजेक्शंस देने होन या जेड़े जेड़े अपने पास च हैगी आपा वो अपने अपने लेवल ते ट्रीट कर रही दे। पैर में जख्म था जी, पहले भी आई थी, दो बार आ चुके हैं। जिथे पंजाब सरकार वालों 15 अगस्त को जनता दे रूबरू किए गए थे महला क्लीनिक विच लोगों को फायदे देने की गल की गई थी सरकार वालों, तो तुसी वेख सकते हो कि हैगा पातशाह भवन पटियाला का, जिसे तुहानू मैं दृश्य दिखा रहा कि इस दे विच लोग किस तरह आ रहे हैं, किस तरह काम हो रहे हैं, उसकी आप रियलिटी चैक जी है करते हैं। तो आप हुण चलते हैं अंदर महला क्लीनिक, तो किस तरह काम काज जिहड़ा हैगा चल रहा है, वो माड़ी जी नज़र मारते हैं, तो लोगों को फैसिलिटियां जी है वो सही मिल रही हैं या उस कोई दिक्कत परेशानी आ रही है वो भी वेख्या जाएगा। सो यह महला क्लीनिक आप एंटर हो गए हैं बरहाल की घड़ी, सारिया कुर्सियां जोड़िया खाली पईया है, तो रिसैप्शन की कुर्सी हैगी है जिथे दसा जाता है कि कितों पर्ची कटने के डॉक्टर को जाना है। भैन जी की नाम है थोड़ा जी? सुषमा जी। कितों आए तुम? 12 तरीक। किस लिए आए थे? पैर च दर्द रहा जी। किन्ने बार आए हैं? इस पहले 2 बार आ चुके हैं, तीजी बार। कितनी देर हो गई बैठे? 10 मिनट हो गए। की कहंदे है कि नहीं? बस कहंदे दे रहे हैं दवाई लेनी है। हाँ जी। सो दवाई लेने वास्ते 5-7-10 मिनट के जो है मरीज भुगताए जा रहे हैं। भैन जी की नाम है थोड़ा जी? बेंत कौर जी। बेंत कौर जी, किन्ने मरीज सवेर दे आ चुके हैं? साढ़े को 45 आ चुके हैं जी। हाँ जी, हाँ जी, 45। तो किन्ना समा लगता है एक मरीज को दवाई लैन दे दिखाने वास्ते? 5-7 मिनट का ही टाइम लगता जी। हाँ जी, हाँ जी। इतने स्टाफ च कौन कौन है? स्टाफ च एक क्लीनिकल असिस्टेंट जी, एक है फार्मासिस्ट और MBBS डॉक्टर है, एक साढ़े नाल हेल्पर भी है। सारे मौजूद ने? हाँ जी, हाँ जी, सब मौजूद है। सो एक रियलिटी चेक अपन मारते हैं, कहते कि सारे है फार्मासिस्ट की जी सीट हैगी है इतने, तो दवाइया दिखाई जाएँ ने नाल ही इतने पट्टी वगैरह ज कुछ होर करना वह कराता है, तो इतें ही ब्लड सैंपल जोड़े लिते जाते हैं, जोड़े टैसट सरकार वालों कह 100 टैसट जो मुफ्त कराए जाएंगे। फिर हाल की घड़ी ना मरीज ने उरे तो ना इतने मौके पर सीट के उपर कोई हैगा। एक बार फिर तो मैं थोड़ा कुर्सी दस्वीर दिखाता है, तुम वेख सकते हो कि ना तो हाले महला क्लीनिक कोई मरीज बैठा है, केवल एक मरीज है, तो ना ही इतने सैंपल लैन वाला कोई है इस रूम के। उस तो अगे आ जाता है डॉक्टर्स रूम लगी हुई है प्लेट, तो अंदर आप जाके देखते हैं कि हो रहा है। मैडम एक्सक्यूज़, की मैं अंदर आ सकता है? जो ये डॉक्टर्स रूम है तो डॉक्टर बैठे है, तो पर्चियां किस तरीके ऑनलाइन जोड़ा है अपलोड किया जा रहा, थोड़ा अगे होकर विखाओ जरा। यह जो काम हो रहा है मरीजों का देखभाल की प्रॉब्लम है जी, किस तरह दवाई देनी, कि टेस्ट होने हैं, वो सारे जोड़े है नाल नाल अपडेट हो रहे हैं। वीर जी तुम कितों आए हो? सर मैं तो फार्मासिस्ट हूँ। आए हो कोई काम कराने डिमांड जी मेडिसिन सप्लाई की अपन जरूरत डिमांड पवान आए थे। किन्ने बंदे जो है सवेर के हूँ तक बखा चुके? निगेली अबाउट 40+ तो हो गए। तो ये भी स्टाफ तो नहीं दिखा की काम करते हो बेटा? हेल्पर ही। की एज की है थोड़ी? मेरी 19 है। 19 साल दी है। पढ़ाई छड़ती या काम करन लगी? हाँ जी, हाँ पढ़ाई छड़ती, +2 क्लियर हो। सो रुजगार भी जोड़ा है मुहैया कराया गया है इतने, तो 10 मिनट डॉक्टर साहब दोगे गल करने वास्ते? की नाम थोड़ा जी? जी मेरा सुप्रीत कौर जी। सुप्रीत कौर, सवेर दे कह रही 45 मरीज आ चुके हैं, तो एक मरीज को प्रोस्टोमेटली कितना टाइम लगता है? सारे उदी कंप्लेंट्स वगैरह पूछने लई ते उनु फिर उदे हिसाब नाल उदी सारी अपडेट करन वास्ते 5 मिनट तो 5 मिनट लगदी। हां जी, मिनिमम। ते के जेडे मरीज आ रहे हैं थोड़े कोल उनां च कोई रिपीट भी हो रहे हैं या पहली बार च सेट होके जा रहे हैं? फॉलो अप पेशेंट्स आंदे ने जेडे पहला भी दवाई लेके हटे ने, ते ओ फिर उनां दी रिवाइज कर दंदे ने दवाई, ते बाकी नवे हुंदे ने।
ਇਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਜਿਵੇਂ ਕਿ ਹੁਣ ਨਵਾਂ ਹੀ ਉਪਰਾਲਾ ਸ਼ੁਰੂ ਹੋਇਆ ਸਰਕਾਰ ਵੱਲੋਂ ਪਬਲਿਕ ਵੱਲੋਂ ਆ ਰਹੀ ਹੋਵੇ? ਨਹੀਂ ਉਹ ਕੁਛ ਇੱਦਾਂ ਨਹੀਂ ਹੈਗਾ, ਜੋ ਆਪਣੇ ਕੋਲ ਕੋਈ ਪ੍ਰੋਬਲਮ ਹੁੰਦੀ ਹੈ ਆਪਾਂ ਆਪ ਹੀ ਸੋਰਟ ਆਊਟ ਕਰ ਲਈਦਾ ਹੈਗਾ, ਕੋਈ ਡਿਮਾਂਡ ਹੁੰਦੀ ਹੈ ਤਾਂ ਅਸੀਂ ਉਹਨਾਂ ਨੂੰ ਪੁੱਛ ਲਈਦਾ ਹੈਗਾ ਵੀ ਜਿੱਦਾਂ ਜੋ ਸਾਨੂੰ ਚਾਹੀਦਾ ਹੁੰਦਾ ਅਸੀਂ ਉਹਨਾਂ ਨੂੰ ਦੱਸ ਦਈਦਾ ਕਿ ਸਾਨੂੰ ਆਹ ਚੀਜ਼ਾਂ ਦੀ ਕਮੀ ਮਹਿਸੂਸ ਹੁੰਦੀ ਹੈ ਅਤੇ ਫਿਰ ਉਹ ਅੱਗੇ ਫਾਰਵਰਡ। ਡਾਕਟਰ ਸੁਪ੍ਰੀਤ ਇੱਕ ਗੱਲ ਹੋਰ ਪੁੱਛਣੀ ਚਾਹਾਂਗਾ ਕਿ ਇੱਥੇ ਕਿਸ ਤਰ੍ਹਾਂ ਦੇ ਮਰੀਜ਼ ਜ਼ਿਆਦਾ ਦੇਖਣ ਨੂੰ ਮਿਲਦੇ ਹੈਗੇ ਨੇ? ਪੇਸ਼ੈਂਟਸ ਆਉਂਦੇ ਨੇ ਜਿੱਦਾਂ ਫੀਵਰ ਦੇ ਆਉਂਦੇ ਨੇ, ਕੱਫ ਆਉਂਦੇ, ਕੱਫ ਅੱਜ ਕੱਲ੍ਹ ਕੱਫ ਦੇ ਜ਼ਿਆਦਾ ਆ ਰਹੇ ਨੇ, ਸੋਰ ਥਰੋਟ ਦੇ ਪੇਸ਼ੈਂਟਸ ਜ਼ਿਆਦਾ ਹੁੰਦੇ ਨੇ, ਫਿਰ ਜਿੱਦਾਂ ਕਈਆਂ ਨੂੰ ਜਿਵੇਂ ਥਾਇਰੋਇਡ ਦੀ ਪ੍ਰੋਬਲਮ ਹੈ ਉਸ ਤਰ੍ਹਾਂ ਦੇ ਪੇਸ਼ੈਂਟ ਹੋਏ, ਕੁਛ ਡਰੈਸਿੰਗ ਵਾਲੇ ਐਕਸੀਡੈਂਟਲ ਕੇਸਿਸ ਆ ਜਾਂਦੇ ਨੇ, ਇੱਦਾਂ ਦੇ ਮੋਸਟਲੀ ਇੱਦਾਂ ਦੇ ਆਉਂਦੇ ਨੇ। ਟਾਈਮਿੰਗ ਟਾਈਮਿੰਗ ਕੀ ਰੱਖੀ ਗਈ ਹੈਗੀ ਹੈ? ਸਵੇਰੇ 8 ਤੋਂ 2 ਵਜੇ ਤੱਕ। ਹਾਂਜੀ 2 ਵਜੇ ਤੋਂ ਬਾਅਦ ਫਿਰ ਹਸਪੀਟਲ ਹੀ ਜਾਣਾ ਪਏਗਾ? ਹਾਂਜੀ ਮਤਲਬ ਹੋਸਪਿਟਲ ਹੀ, ਮਤਲਬ ਅਸੀਂ ਫਿਰ ਇਹਨਾਂ ਨੂੰ ਜੇ ਤਾਂ ਇੱਥੇ ਵੀ ਕੋਈ ਪ੍ਰੋਬਲਮ ਇੱਦਾਂ ਦੀ ਹੈ ਜਿਹੜੀ ਕਿ ਸਿਰਫ ਸਪੈਸ਼ਲਿਸਟ ਹੀ ਕਰ ਸਕਦੇ ਨੇ ਡੀਲ, ਉਹ ਫਿਰ ਅਸੀਂ ਉਹਨਾਂ ਨੂੰ ਰੈਫਰ ਕਰ ਦਈਦਾ ਹੈਗਾ। ਹਾਂਜੀ ਇੱਥੇ ਕੁਛ ਟਾਈਮ ਲਈ ਮਰੀਜ਼ ਨੂੰ ਰੱਖਣਾ ਹੋਵੇ ਕੋਈ ਉਸਦਾ ਵੀ ਇੰਤਜ਼ਾਮ ਹੈਗਾ ਜਾਂ ਫਿਰ ਹੋਸਪਿਟਲ ਹੀ? ਜਿਹੜਾ ਆਪਣੇ ਕੋਲ ਜਿੱਦਾਂ ਆਪਣੇ ਕੋਲ ਕੋਈ ਹੈਗੀ ਹੈ, ਜਿੰਨੀ ਕੁ ਆਪਣੇ ਕੋਲ ਇੱਕ ਟੇਬਲ ਦਿੱਤਾ ਹੋਇਆ ਇੱਥੇ ਪ੍ਰੋਵਾਈਡਡ ਹੈ, ਜੋ ਆਪਾਂ ਆਪਣੇ ਇੱਥੇ ਪੇਸ਼ੈਂਟ ਨੂੰ ਜੋ ਹਾਂਜੀ ਇੰਜੈਕਸ਼ਨਸ ਦੇਣੇ ਹੋਣ ਜਾਂ ਜਿਹੜੇ ਆਪਣੇ ਬੱਸ 'ਚ ਹੈਗੀ ਆ ਆਪਾਂ ਉਹ ਆਪਣੇ ਲੈਵਲ 'ਤੇ ਟ੍ਰੀਟ ਕਰ ਲਈਦਾ। ਬਾਕੀ ਜੇ ਕੋਈ ਜ਼ਿਆਦਾ ਲੱਗੇ ਕਿ ਜਿੱਦਾਂ ਕੋਈ ਸਕੈਨਿੰਗ ਦਾ ਪੇਸ਼ੈਂਟ ਹੈ ਵੀ ਜਿਹਨੂੰ ਕੋਈ ਸਕੈਨ ਕਰਵਾਉਣਾ, ਅਲਟਰਾਸਾਊਂਡ ਕਰਾਉਣਾ, ਉਹਨੂੰ ਫਿਰ ਅਸੀਂ ਮਾਤਾ ਕੌਸ਼ਲਿਆ 'ਚ ਭੇਜ ਦਈਦਾ ਹੈਗਾ ਇੱਦਾਂ ਕਰਕੇ। ਨੀਅਰ ਅਬਾਊਟ 100 ਜਿਹੜੇ ਟੈਸਟ ਹੈਗੇ ਨੇ ਦੱਸਿਆ ਕਿ ਸਰਕਾਰ ਕੋਲੋਂ ਫ੍ਰੀ ਹੈਗੇ ਨੇ, ਉਹਨਾਂ 'ਚੋਂ ਮੇਜਰਲੀ ਟੈਸਟ ਜਿਹੜੇ ਹੈਗੇ ਨੇ ਉਹ ਕਿਸ ਤਰ੍ਹਾਂ ਦੇ ਹੋ ਰਹੇ ਹੈਗੇ ਨੇ? ਆਪਣੇ ਕੋਲ ਜਿੱਦਾਂ ਹੁੰਦੇ ਨੇ, ਇੱਕ ਤਾਂ ਆਪਾਂ ਕਰਾ ਰਹੇ ਹਾਂ ਜਿਵੇਂ ਕੰਪਲੀਟ ਬਲੱਡ ਕਾਊਂਟ, ਸਾਰੀ ਪਿਕਚਰ ਬਲੱਡ ਦੀ, ਪੂਰੀ ਬਲੱਡ ਪ੍ਰੋਫਾਈਲ ਜਿੱਦਾਂ ਹੋ ਗਈ। ਫਿਰ ਆਪਣੇ ਕੋਲ ਆ ਗਿਆ ਜਿੱਦਾਂ ਸਪੋਜ਼ ਕੋ ਥਾਇਰਾਇਡ ਦਾ ਟੈਸਟ ਹੋਏ, ਠੀਕ ਹੈ, ਫਿਰ ਅਸੀਂ ਕਰਵਾ ਲਏ ਜਿੱਦਾਂ ਲਿਵਰ ਦੇ, ਲਿਵਰ ਫੰਕਸ਼ਨ ਟੈਸਟ ਕਰਵਾ ਲਏ, ਮੋਸਟਲੀ ਉਹਦੇ ਆਉਂਦੇ ਨੇ ਪੇਸ਼ੈਂਟਸ। ਫਿਰ ਆਪਣੇ ਕੋਲ ਯੂਰਿਨ ਦਾ ਐਗਜ਼ਾਮੀਨੇਸ਼ਨ ਕਰਾ ਲੈਂਦੇ ਹਾਂ ਅਸੀਂ, ਇੱਦਾਂ ਦੇ ਟੈਸਟ ਜ਼ਿਆਦਾਤਰ ਕਾਮਨਲੀ ਰੂਟੀਨ ਓਪੀਡੀ ਵਿੱਚ ਇੱਦਾਂ ਦੇ ਪੇਸ਼ੈਂਟਸ ਦੇ ਟੈਸਟ ਹੋ ਰਹੇ ਨੇ। ਜਿਵੇਂ ਓਪੀਡੀ ਦਾ ਟਾਈਮ ਤੁਸੀਂ 8 ਤੋਂ 2 ਵਜੇ ਤੱਕ ਕਿਹਾ ਹੈਗਾ, ਅੱਜ 1 ਵਜੇ, ਅੱਜ ਮਰੀਜ਼ ਕੁਛ ਖਾਸ ਨਹੀਂ, 1 ਜਾਂ 2 ਮਰੀਜ਼ ਨੇ, ਰੋਜ਼ਾਨਾ ਇਸ ਤਰ੍ਹਾਂ ਹੁੰਦਾ ਜਾਂ ਅੱਗੇ ਪਿੱਛੇ ਹੋ ਰਿਹਾ? ਨਹੀਂ ਅੱਜ ਜਿੱਦਾਂ ਹੈਗਾ ਵੀ ਥੋੜ੍ਹਾ ਫ੍ਰੀ ਹੈ, ਪਰ ਅਦਰਵਾਈਜ਼ ਤਾਂ ਕਈ ਵਾਰ ਬਹੁਤ ਭਰਿਆ ਹੁੰਦਾ, ਵੇਟਿੰਗ ਹੁੰਦੀ ਹੈ, ਕਈ ਵਾਰ 60+ ਵੀ ਹੋ ਜਾਂਦੀ ਹੈ। ਹਾਂਜੀ ਥੈਂਕ ਯੂ ਮੈਡਮ। ਸੋ ਇਹ ਡਾਕਟਰ ਸੀਗੇ ਜਿਹੜੇ ਦੇਖਦੇ ਇੱਥੇ ਬੈਠ ਕੇ ਜੋ ਮਰੀਜ਼ ਆ ਰਹੇ ਨੇ ਉਹਨਾਂ ਦੇ ਦੇਖ ਕਰਦੇ ਨੇ, ਅਤੇ ਇਹ ਕਲੀਨਿਕ ਹੈ ਸਾਰਾ ਜਿਹਦੀ ਤਸਵੀਰ ਮੈਂ ਤੁਹਾਨੂੰ ਦਿਖਾਈ ਹੈ, ਅਤੇ ਮਰੀਜ਼ ਪਹੁੰਚ ਰਹੇ ਨੇ ਇੱਥੇ। ਤੁਹਾਨੂੰ ਦੁਬਾਰਾ ਦਿਖਾ ਦਈਏ ਕਿ ਰਿਸੈਪਸ਼ਨ ਹੈਗੀ ਹੈ, ਜਿਵੇਂ ਆਹ ਮਰੀਜ਼ ਆਇਆ ਉਸ ਨੂੰ ਅਪਡੇਟ ਕਰ ਰਹੇ ਨੇ ਨਾਲ ਦੀ ਨਾਲ, ਇਸ ਤਰ੍ਹਾਂ ਅਪਡੇਟ ਹੋਣਾ। ਕਿਆ ਨਾਮ ਹੈ? ਗੁਰੂ ਦੀਨ। ਕਿੱਥੋਂ ਆਏ ਹੋ? ਅਸੀਂ ਮਥੁਰਾ ਕਲੋਨੀ ਤੋਂ। ਕੀ ਪ੍ਰੋਬਲਮ ਕੀ ਹੈ? ਇਹ ਪੈਰ ਮੈਂ ਜ਼ਖਮ ਥਾ ਜੀ। ਪਹਿਲਾਂ ਵੀ ਆਈ ਹੋ ਇੱਥੇ ਕਿਤੇ? 2 ਵਾਰ ਆ ਚੁੱਕਿਆ ਮੈਂ। ਪਹਿਲਾਂ ਦਵਾਈ ਮੇਰਾ ਮਿਲ, ਦਵਾਈ ਵਗੈਰਾ ਲੈ ਗਿਆ ਹਾਂ ਮੈਂ ਜੀ, ਦਵਾਈ ਲੈ ਗਿਆ ਹਾਂ ਜੀ। ਕੋਈ ਫਰਕ ਲੱਗਦਾ ਹੈਗਾ? ਹੈਗਾ ਜੀ, ਥੋੜ੍ਹਾ ਬਹੁਤ ਤਾਂ ਫਰਕ ਹੈ। ਹਾਂਜੀ ਫਰਕ ਹੈ ਥੋੜ੍ਹਾ ਬਹੁਤ। ਠੀਕ ਹੈ, ਕੋਈ ਪੈਸਾ ਤਾਂ ਨਹੀਂ ਚਾਰਜ ਕੀਤਾ ਜਾਂਦਾ? ਨਹੀਂ ਜੀ, ਜਿਹੜੀ ਦਵਾਈ ਉਰੇ ਨਹੀਂ ਹੋਏਗੀ ਤਾਂ ਬਾਹਰੋਂ ਲੈਣੀ ਪਏਗੀ ਜੀ। ਕੁਛ ਦਵਾਈਆਂ ਇਹੋ ਜਿਹੇ ਜਿਹੜੇ ਇੱਥੇ ਨਹੀਂ ਹੈਗੇ? ਨਹੀਂ ਹੈਗੇ ਜੀ। ਠੀਕ ਹੈ ਜੀ। ਬਹਰਹਾਲ ਜਿਸ ਤਰ੍ਹਾਂ ਸਰਕਾਰ ਵੱਲੋਂ ਕਿਹਾ ਗਿਆ ਸੀ ਅਸੀਂ ਲੋਕਾਂ ਨੂੰ ਫੈਸਿਲਿਟੀ ਦੇਵਾਂਗੇ, ਫੈਸਿਲਿਟੀ ਦੇ ਦਿੱਤੀ ਹੈ। ਜਿਵੇਂ ਕਿ ਮਰੀਜ਼ ਨੇ ਦੱਸਿਆ ਕਿ ਸਾਰੀਆਂ ਦਵਾਈਆਂ ਅਵੇਲੇਬਲ ਨਹੀਂ ਹੈਗੀਆਂ, ਕੁਛ ਦਵਾਈਆਂ ਬਾਹਰੋਂ ਵੀ ਲੈਣੀਆਂ ਪੈਂਦੀਆਂ ਨੇ। ਇਹ ਨਹੀਂ ਕਹਿ ਸਕਦੇ ਕਿ 100% ਜਿਹੜੀਆਂ ਦਵਾਈਆਂ ਨੇ ਇੱਥੇ ਨੇ 100% ਟੈਸਟ ਇੱਥੇ ਹੈਗੇ ਨੇ, ਬਟ ਫਿਰ ਵੀ ਕਾਫੀ ਹੱਦ ਤੱਕ ਰਾਹਤ ਹੈ। ਪਰੰਤੂ ਤਸਵੀਰ ਇਹ ਹੈ ਕਿ ਇਸ ਵੇਲੇ ਸਿਰਫ 2 ਮਰੀਜ਼ ਹੋਏ ਨੇ, ਜਦੋਂ ਅਸੀਂ ਆਏ ਸੀ 1 ਮਰੀਜ਼ ਸੀਗਾ, ਅਤੇ ਮੁਹੱਲਾ ਕਲੀਨਿਕ ਚੱਲ ਰਿਹਾ ਹੈਗਾ, 2 ਵਜੇ ਤੋਂ ਬਾਅਦ ਇਹ ਕਲੋਜ਼ ਹੋ ਜਾਣਾ। ਸੋ ਇਸੇ ਤਰ੍ਹਾਂ ਪਟਿਆਲਾ ਵਿੱਚ ਹੋਰ ਥਾਵਾਂ 'ਤੇ ਵੀ ਜਿਹੜੇ ਮੁਹੱਲਾ ਕਲੀਨਿਕ ਨੇ ਬਣੇ ਹੋਏ ਨੇ ਉੱਥੇ ਕੰਮ ਚੱਲ ਰਿਹਾ ਹੈਗਾ। ਬਹਰਹਾਲ ਦੀ ਘੜੀ ਸਟਰਕਚਰ ਬੜਾ ਵਧੀਆ ਤਰੀਕੇ ਨਾਲ ਸਾਰਾ ਕੁਛ ਹੋ ਰਿਹਾ ਹੈਗਾ, ਮਰੀਜ਼ਾਂ ਨੂੰ ਵੇਖਿਆ ਜਾ ਰਿਹਾ ਹੈਗਾ, ਹਾਲੇ ਤੱਕ ਕੋਈ ਅਜਿਹੀ ਦਿੱਕਤ ਵਾਲੀ ਗੱਲ ਸਾਹਮਣੇ ਨਹੀਂ ਆਈ ਹੈਗੀ। ਪਰ ਸਰਕਾਰ ਦਾ ਜਿਹੜਾ ਉਪਰਾਲਾ ਹੈਗਾ ਇਹ ਕਿੰਨਾ ਕੁ ਲੰਮਾ ਚੱਲਦਾ ਅਤੇ ਕਿੰਨਾ ਕੁ ਵਧੀਆ ਚੱਲਦਾ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।